अक्सर इंसान मेहनत करदिया कई बार हादसों का शिकार हो जाता है, फिर जिंदगी उसकी नकारा होकर रह जाती है। अजिहे दे विच लोड़ हुंदी है अपने परिवारों का साथ भी परख्या जाता है जिन्हां दे लई उह कमाउंदा हमेशा, रिश्तेदार होर आंढ गुआंढ, पर सब तो वध जो आस हुंदी है उह सरकारां दी हुंदी है, क्योंकि सरकारां नूं हर कोई हर इक चीज़ ते टैक्स दिंदा है। सरकारां दा मतलब यही हुंदा कि उसने अपने नागरिक की चंगे ते माड़े हालातों दे विच उसकी लोड़ दे अनुसार सहायता करनी हुंदी है। अजे दे विच जदों सरकारां भी कम ना आउण तां उसकी जिंदगी तबाह होकर रह जाती है, जो किसी कारण जदों शरीर नकारा हो जाए उसनू अपनी रोजी रोटी का फिक्र भी हुंदा है, भावें समाजदार दी होर अनेक अजिहे तौर पर मदद दे विच अगे आउंदे ने, पर यह जिम्मेवारी मुंडले तौर पर सरकारां दी है। अजिहे दे विच घरां दे की हालात हुंदे होणगे अजिहा ही तुहानूं असीं दिखाउने आ। एक मिसाल मोहाली जिले का कुराली सिसमा रोड के उत्ते टोल प्लाजा के नेड़े है पिंड बड़ौदी। अक्सर तुसीं किसानी संघर्ष के वेले भी पिंड बड़ौदी, क्योंकि इत्थे किसानी संघर्ष का जो धरना लग्या रहा एक साल तो वध, बड़ौदी का नाम आम मीडिया के उत्ते गूंजदा रहा। उत्थे दीपा जी जो साडे नाल हाजिर ने वो अज लत्तां तो बिल्कुल नकारा हो चुके ने, किसी समय ड्राइवरी करते सी, चोटी दे ड्राइवर सी, पर की इन्हां नाल भाणा वापरिया, अजिहा की हो गया, अज हालात की ने, आओ उन्हां दी दर्द भणी कहानी तुहानू असीं उन्हां दी जवानी सुणाउने आ। जगदीप सिंह जी की करते सी शुरू दे विच तुसीं कमकार, जदों तुहाडियां इह लत्तां चले गईआं जां शुरू तो ही इदां सी, कदों होया इह हादसा, क्यों किवें होया? हाँ जी, धन्यवाद है जी थोड़ा। सब तो पहला जी सर, मैं 93 दे विच दसवीं पास करके जी ड्राइवरी सीखन चला गया जी मोहाली शहर च। उतों कनैक्टरी की 3-4 साल चलो ड्राइवर बन गया, सीख भी ली जी गड्डी, बस चलानी नसीब नहीं हुई कर्मा च। गड्डी चलाउंदे सी? असी कैंटर गड्डी चलाउंदे सर, स्वराज माजदा। अच्छा। हाँ जी, मतलब ड्राइवरी मिली नहीं, कितने काम मिलिया नहीं, तो काम सीखो तो बाद मेरे उस्ताद जी कहते भाई चल मेरे जीजे नाल गेड़ा लगाया, एक उन्होंने जीजा जी नाल मैं दिल्ली का गेड़ा लगवा चला गया, तो रास्ते जी विच हादसा वापर गया जी, खड़ी गड्डी दे विच अचानक गड्डी बजी जी, नींद अख लगन कारण ड्राइवर दी तुहाडी गड्डी दा एक्सीडेंट हो गया। हाँ जी हाँ जी। अच्छा। साडी खड़ी गड्डी दे विच जाके अपनी मेरे ड्राइवर ने अपनी साइड वट के मेरी साइड विच मारी खड़ी गड्डी विच। हाँ जी, उदो तो फिर पीजीआई च डॉक्टर ने दोनों लत्तां जी। नहीं उत्थे की हो गया थी किवें दी कोई हालात होया कि तुहाडियां लत्तां उत्थे कटियां गईयां? नहीं सर, उत्थे दोवें फ्रैक्चर हो गईयां थीं बिल्कुल जी, हड्डियां मतलब ऐन करी हो गईयां थीं, एक्सरे च देखियां जी, लोगों ने बारियां पा पा के कई बंदियां ने काफ़ी जद्दोजहद तो बाद मैनूं बाहर कढ़िया जी। कि एडा एक्सीडेंट सी कि तुहाडियां लत्तां बिल्कुल उत्थे विच फस गईयां सी, बिल्कुल हड्डियां भी खत्म हो चुकियां सी, लोगों ने तोड़ तोड़ के तुहानूं बाहर कढ़िया? हाँ जी, बारियां पा के टीन खिच के कई बंदियां ने खिच के मसो बड़ी मुश्किल नाल जी। किन्ना समां तुसीं विच फसे रहे? मेरे ख्याल घंटा 1.5 घंटे के करीब असी जैकना रगे लगे रहे जी लोग, मैं दर्द नाल दी घटना सी। हाँ जी, रात नूं 10 बजे होया जी। कित्थे होया सी? इह तरावड़ी होया जी, करनाल दे लागे जी, हरियाणा दे विच। हाँ जी, हरियाणा दे विच जी। अच्छा, उस तो बाद फिर तुसीं हस्पताल किवें पहुंचे? सर उत्थों एक बैन ड्राइवर बैन रोकी बंदे ने जी, बैन हुंदी सी दूजी जिहड़ी अपनी, उस तो बाद ड्राइवर सानू बैन विच पा के दोनों नूं मतलब रैम आ गया दिल च दे राहगीरने तुहानूं पहुंचाया? हाँ जी, मतलब उन्होंने सानू करनाल हॉस्पिटल च पहुंचाया जी। अच्छा। मुढ़ली उन्होंने मुढ़ली सहायता दे के अपना ग्लूकोज वगैरह ला के एंबूलेंस दे विच सानू पीजीआई रैफर कर दिता सर जी। दूजा जिहड़ा बंदा सी तुहाडे नाल ड्राइवर, उहदे किन्नियां क सट्टां लगियां सी? उह ठीक सी? उह सर ठीक थी, पर अपना क्या कह सकदे जी, हुण उहदी लत्त दा मास जिहा उतरिया सीगा जी। अच्छा। बस बेहोश जिहा हो गया जी। तुहाडा नुकसान ज्यादा? मेरा ज्यादा होया, मैं करा रहा सी, मैं ग्लूकोज लाया, मैं सारे रास्ते चीकदा आया जी। जदों हुण तुसीं हरियाणा दे विच चले गए उत्थों, उन्होंने फिर कित्थे रैफर किया तुहानू? उन्होंने सानू सर चंडीगढ़ वास्ते अपनी एंबूलेंस च पा के चंडीगढ़ पीजीआई रैफर कर दिता जी। पीजीआई भेजता? हाँ जी। फिर पीजीआई आके की होया? पीजीआई सर फिर डॉक्टरां ने मेरे मामा जी उन्हें पहुँच गए, मेरे घर दे पहुँच गए जी, वो कहने भी खून बहुत ज़्यादा, खून तो उन्होंने बैन विच बहुत ज़्यादा निकल गया सी, ये कहने भी खून बहुत ज़्यादा बह गया, एक लत्त कट्टनी पैनी, क्योंकि जो दोनों बारे दस देंदे तो शायद कोई साइन ना करता जी, अंगूठे ना लाता। मेरे मामा जी अनपढ़ थे, मतलब उन्होंने डॉक्टर साहब ने कहा कि एक लत्त कट्टनी पैनी है तुहाडी भाणजे दी, तुहाडे बेटे दी, बई जान बच जूगी जी। उन्होंने बहुत चलो
ਦਿਲ ਸਮਝਾਇਆ ਜੀ, ਦਸਤਖਤ ਕਰਤੇ, ਅੰਗੂਠੇ ਲਾਤੇ ਜੀ, ਫਿਰ ਰਾਤ ਨੂੰ ਆਪਰੇਸ਼ਨ ਕਰਕੇ ਦੋਨੋਂ ਲੱਤਾਂ ਕੱਟ ਲਈਆਂ। ਮਾਮਾ ਜੀ ਸੁਬਹਾ ਬਹੁਤ ਰੋਏ ਜੀ, ਕਹਿੰਦੇ ਤੁਸੀਂ ਤਾਂ ਕਹਿੰਦੇ ਵੀ ਇੱਕ ਲੱਤ ਕੱਟੀ ਜਾਊਗੀ, ਵੀ ਤੁਸੀਂ ਤਾਂ ਦੋਨੋਂ ਕੱਟਦੀਆਂ। ਉਹ ਕਹਿੰਦੇ ਬਈ ਅਸੀਂ ਡਾਕਟਰ ਹਾਂ, ਸਾਨੂੰ ਸਭ ਪਤਾ ਵੀ ਇਹਨਾਂ 'ਚ ਹੈ ਕੁਛ ਤਾਂ ਬਚਾਉਣ ਯੋਗ ਨਹੀਂ ਸੀ। ਨਹੀਂ ਜੀ, ਕਹਿੰਦੇ ਬਈ ਬਹੁਤ ਜ਼ਿਆਦਾ ਫ੍ਰੈਕਚਰ ਹੋ ਗਈਆਂ ਤੀਆਂ ਜੀ, ਮਤਲਬ ਪੂਰੀ ਤਰ੍ਹਾਂ ਉਹ ਐਕਸਰਿਆਂ 'ਚ ਵੀ ਦੇਖੀਆਂ ਜੀ, ਸਕੰਜੇ ਜੇ ਲਾਏ ਉਹਨਾਂ ਨੇ ਬਾਅਦ 'ਚ ਜੀ। ਫਿਰ ਦੋਨੋਂ ਚਲੋ ਸਬਰ ਕਰਨਾ ਪਿਆ, ਕਿਆ ਕਰੀਏ ਜੀ, ਮਸਾਲਾਂ ਦਈਆਂ ਹੋਰਾਂ ਦੀਆਂ ਨਾਲ ਪਏ ਮਰੀਜ਼ਾਂ ਦੀਆਂ ਜੀ। ਚਲੋ ਮੈਂ ਵੀ ਸਹਿ ਗਿਆ ਸਦਮਾ ਜੀ, ਹੁਣ ਕਿਆ ਕਰੀਏ ਪਰਮਾਤਮਾ ਮਹਾਰਾਜ ਨੂੰ। ਕਿੰਨਾ ਚਿਰ ਪਹਿਲਾਂ ਹੋਇਆ ਸੀ ਤੁਹਾਡਾ ਇਹ ਐਕਸੀਡੈਂਟ? ਇਹ ਸਰ ਮੇਰਾ 97 'ਚ ਹੋਇਆ ਜੀ, 27 ਜੁਲਾਈ ਨੂੰ ਰਾਤ ਨੂੰ 10 ਵਜੇ ਜੀ। 97 ਦੇ ਵਿੱਚ? 1997 'ਚ ਜੀ। ਅੱਛਾ, ਹਾਂਜੀ, ਕਾਫੀ ਸਮਾਂ ਹੋ ਗਿਆ। ਉਨੇ ਸਮੇਂ ਤੋਂ ਬਾਅਦ ਫਿਰ ਤੁਸੀਂ ਕਦੋਂ ਯੋਗ ਹੋਏ? ਕਿੰਨਾ ਚਿਰ ਤੁਸੀਂ ਬੈੱਡ 'ਤੇ ਪਏ ਰਹੇ ਘਰੇ ਆ ਕੇ? ਸਰ ਪਹਿਲਾਂ ਤਾਂ ਮੇਰੇ 5-6 ਮਹੀਨੇ PGI ਵਿੱਚ ਲੰਘ ਗਏ ਜੀ। ਅੱਛਾ, 6 ਮਹੀਨੇ PGI? 6 ਮਹੀਨੇ PGI 'ਚ ਰਹੇ ਜੀ। ਹਾਂਜੀ, ਬਾ ਉਸ ਤੋਂ ਬਾਅਦ ਘਰਾਂ ਰੈਗੂਲਰ ਪੱਟੀਆਂ ਕਰਦੇ ਰਹੇ ਆਪਾਂ, ਸਕੰਜੇ ਜੇ ਲਾਏ ਵੇ ਤੇ ਉਹਨਾਂ ਨੇ ਖੋਲ੍ਹੇ ਜੀ ਇੰਨੇ ਟਾਈਮ ਬਾਅਦ ਜੀ। ਅੱਛਾ, ਫਿਰ ਘਰੇ ਪੱਟੀਆਂ ਕਰ ਸਫਾਈ ਵਗੈਰਾ ਕਰਕੇ ਕਰਾਉਂਦੇ ਰਹੇ ਡਾਕਟਰ ਤੋਂ ਜੀ। ਬਾ ਫਿਰ ਉਹ ਤੋਂ ਬਾਅਦ ਪਹਿਲਾਂ ਸੈ ਟਰਾਈ ਸਾਈਕਲ ਜੀ ਲੈ ਕੇ ਦੋ ਸਾਲ ਤੱਕ ਨਿਕਲ ਗਏ। ਹਾਂ, 2 ਸਾਲ ਬਾਅਦ ਮੈਂ ਟਰਾਈ ਸਾਈਕਲ ਜੀ, ਪਰ ਹੌਲੀ ਹੌਲੀ ਨਿਕਲਿਆ ਡਰਦਾ ਜੀ। ਹਾਂਜੀ, ਫਿਰ ਘਰ ਦੇ ਵਿੱਚ ਹਾਲਾਤ ਅਸੀਂ ਦੇਖ ਰਹੇ ਹਾਂ ਕਿ ਗਰੀਬੀ ਅਵਸਥਾ ਏ, ਕਿਵੇਂ ਫਿਰ ਤੁਹਾਨੂੰ ਦਵਾਈ ਬੂਟੀ ਵੀ ਲੈਣੀ ਸੀ, ਤੁਹਾਨੂੰ ਹੋਰ ਵੀ ਖੁਰਾਕ ਦੀ ਲੋੜ ਸੀ, ਤੁਹਾਡੀ ਸਾਂਭ ਸੰਭਾਲ ਕਿਵੇਂ ਹੋਈ ਫਿਰ? ਬਸ ਜੀ, ਪਰਮਾਤਮਾ ਦੀ ਕਿਰਪਾ ਨਾਲ ਚੱਲੀ ਗਿਆ ਜੀ। ਫਿਰ ਪੈਨਸ਼ਨ ਲੱਗ ਗਈ ਸੀਗੀ ਸਰ, ਜਦੇ 1.5 ਸਾਲ ਬਾਅਦ ਪੈਨਸ਼ਨ ਲਗਵਾਤੀ ਸੀਗੀ, ਜਦ 250 ਰੁਪਇਆ ਪੈਨਸ਼ਨ ਹੁੰਦੀ ਤੀ ਜੀ, ਜੱਦੀ ਲੱਗੀ ਹੈ ਜੀ ਬਾਦਲਾਂ ਦੀ ਸਰਕਾਰ ਸਮੇਂ ਜੀ, 250 ਪੈਨਸ਼ਨ ਲੱਗੀ ਸੀਗੀ ਜਦ ਜੀ। ਫਿਰ ਉਸ ਤੋਂ ਬਾਅਦ 500-750 ਹੁੰਦੀ, ਹੁਣ ਮਤਲਬ ਸਰ ਪਿਛਲੀ ਸਰਕਾਰ ਚੰਨੀ ਸਰਕਾਰ 1500 ਰੁਪਇਆ ਕਰਕੇ ਗਏ ਹਾਂ ਜੀ। ਅੱਛਾ, ਘਰ ਦੇ ਵੀ ਨੇ, ਹੋਰ ਕੇ ਬੱਚੇ ਕਿੰਨੇ ਨੇ? ਸਰ ਬੱਚੇ 4 ਨੇ ਜੀ। ਹਾਂਜੀ, ਮੇਰਾ ਵਾਈਫ ਤਲਾਕਸ਼ੁਦਾ ਨਾਲ ਵਿਆਹ ਹੋਇਆ ਵਾ ਜੀ, ਬੇਟੀ ਦੀ ਨਾਲ ਆਈ ਬੇਟਾ ਤਾਂ ਜੀ, ਬੇਟੀ ਦੀ ਸ਼ਾਦੀ ਕਰਤੀ ਜੀ ਪਿਛਲੇ ਸਾਲ ਜੀ। ਬੱਚੇ ਫਿਰ ਕੰਮ ਦੇ ਯੋਗ ਹਨ? ਹਾਂਜੀ ਹਾਂ, ਬੜਾ ਕੰਮ ਕਰ ਰਿਹਾ ਜੀ। ਬਾਕੀ ਛੋਟੇ ਆ ਮੇਰੇ, ਦੂਜੇ 2 ਬੱਚੇ ਆ ਜੀ, ਛੋਟੇ ਆ ਜੀ ਉਹ। ਅੱਜ ਤੁਹਾਡੇ ਹਾਲਾਤਾਂ ਦੀ ਕਿਵੇਂ ਤੁਸੀਂ ਚਾਹੁੰਦੇ ਹੋ ਕਿ ਜਿਵੇਂ ਅੱਜ ਤੁਹਾਨੂੰ ਰੋਜ਼ੀ ਰੋਟੀ ਦੀ ਲੋੜ ਹੈ, ਕਿਹੜਾ ਤੁਸੀਂ ਕੰਮ ਕਰ ਸਕਦੇ ਹੋ ਅਗਰ ਤੁਹਾਡੀ ਕੋਈ ਸਹਾਇਤਾ ਕਰੇ, ਅਤੇ ਘਰ ਦੀ ਵੀ ਅੱਜ ਲੋੜ ਹੈ ਤੁਹਾਨੂੰ ਕਿ ਉੱਪਰ ਕੱਚੀਆਂ ਛੱਤਾਂ ਨੇ ਮੀਂਹ ਦੇ ਵਿੱਚ, ਉਹ ਵੀ ਚਾਹੁੰਦੀਆਂ ਨੇ, ਜੋ ਜੇ ਹਾਲਾਤ ਆ, ਘਰ ਦੇ ਵੀ ਤੁਹਾਨੂੰ ਸਹਾਇਤਾ ਦੀ ਲੋੜ ਹੈ, ਅਤੇ ਹੋਰ ਕੰਮ ਕਰ ਕਿਵੇਂ ਜੇਕਰ ਤੁਸੀਂ ਆਪਣੇ ਯੋਗ ਵੀ ਹੋ ਸਕੋ? ਸਰ ਵੈਸੇ ਤਾਂ ਮੈਂ ਇੱਕ ਪ੍ਰਾਈਵੇਟ ਫੈਕਟਰੀ 'ਚ ਜੋਬ ਕਰ ਰਿਹਾ ਜੀ, ਮੈਂ ਵਿਹਲਾ ਨਹੀਂ ਰਿਹਾ, ਜਦ ਤੇ ਆਪਣਾ ਕੰਮ ਉਹ ਹੋ ਗਿਆ ਜੀ, 2015 ਤੋਂ ਕਰ ਰਿਹਾ ਮੈਂ ਕੰਮ ਜੀ। ਤੁਸੀਂ ਕੁਛ ਕਰ ਰਹੇ ਹੋ ਜਾਂ ਕਿਵੇਂ, ਤੁਹਾਨੂੰ ਕੋਈ ਕੰਮ ਦਵੇ ਤਾਂ ਤੁਸੀਂ ਕਿਹੜਾ ਕਰ ਸਕਦੇ ਹੋ? ਹਾਂਜੀ ਸਰ, ਬੈਠਣ ਦਾ ਕੋਈ ਵੀ ਮਤਲਬ, ਮੈਂ ਹੱਥਾਂ ਨਾਲ ਬੈਠ ਕੇ ਕੰਮ ਕਰ ਸਕਦਾ ਜੀ, ਫੱਟੇ ਦੀਆਂ ਫੱਟਿਆਂ 'ਤੇ ਚੱਲਦਾ ਜੀ ਮੈਂ। ਅੱਛਾ, ਆਪਣਾ ਮਿਹਨਤ ਗੁਜ਼ਾਰੇ ਜੋਗਾ ਚੱਲੀ ਜਾਂਦਾ ਜੀ, ਪਰਮਾਤਮਾ ਦੀ ਕਿਰਪਾ ਨਾਲ ਆਪਣਾ ਰੋਟੀ ਜੁਗਾੜ, ਮਤਲਬ ਘਰ ਸਾਡੇ ਛੱਤਾਂ ਕੱਚੀਆਂ ਹੈ ਜੀ, ਘਰ 'ਚ ਆਉਂਦੇ ਹਾਂ, ਚੋ ਚੋ ਕੇ ਘਰ ਦਾ ਸਗੋਂ ਬੁਰਾ ਹਾਲ ਹੈ ਜੀ, ਮੀਂਹ ਬਾਰਿਸ਼ ਆਉਂਦੀ ਹੈ ਪਹਿਲਾਂ ਪ੍ਰੋਬਲਮ ਹੋ ਜਾਂਦੀ ਹੈ ਜੀ। ਸੋ ਬਾਹਰ ਅੰਦਰ ਜਾਣਾ ਤੁਸੀਂ, ਬਾਜ਼ਾਰ ਵੀ ਜਾਣਾ ਜਾਂ ਹੋਰ ਕੰਮਾਂ ਕਾਰਾਂ ਨੂੰ, ਇਹਨਾਂ ਫੱਟਿਆਂ 'ਤੇ ਟਰਾਈ ਸਾਈਕਲ 'ਤੇ ਜਾਣਾ, ਕਈ ਤਾਂ ਇਹਨਾਂ 'ਤੇ ਤੁਰ ਕੇ ਜਾਣਾ ਪੈਂਦਾ, ਫਿਰ ਦਿੱਕਤ ਤਾਂ ਬਹੁਤ ਆਉਂਦੀ ਹੋਵੇਗੀ ਕਿਤੇ ਮੀਂਹ ਦੇ ਵਿੱਚ, ਚਿੱਕੜਾਂ ਦੇ ਵਿੱਚ। ਹਾਂਜੀ ਸਰ, ਕਈ ਵਾਰ ਪ੍ਰੋਬਲਮ ਹੋ ਜਾਂਦੀ ਹੈ, ਜਿੱਦਾਂ ਸਕੂਟਰੀ ਅੜ ਜਾਂਦੀ ਹੈ ਕਿਤੇ, ਚਲੋ ਮਦਦ ਕਰ ਦਿੰਦੇ ਹਾਂ ਲੋਕ ਦੇਖ ਕੇ ਜੀ, ਪਰ ਹੁਣ ਪਹਿਲਾਂ ਨਹੀਂ ਸਮਝ ਨਹੀਂ ਰਹੇ, ਤੁਹਾਨੂੰ ਪਤਾ ਇਨਸਾਨ ਬਦਲਦਾ ਜਾ ਰਿਹਾ ਜੀ। ਉਹ ਸੋ ਮੇਰੀ ਪਲੀਜ਼ ਬੇਨਤੀ ਹੈ ਕਿ ਮੇਰਾ ਮਾੜਾ ਜਿਹਾ ਸਰਕਾਰਾਂ ਧਿਆਨ ਦੇਣ ਜੀ, ਗਰੀਬ ਦਾ ਸੋਚਣ ਮਾੜਾ ਮੋਟਾ ਜੀ, ਕਾਹਨੂੰ ਅਸੀਂ ਕਿਸੇ ਅੱਗੇ ਹੱਥ ਅੱਡੀਏ ਜੇ ਇੱਦਾਂ ਦੇ, ਅਸੀਂ ਤਾਂ ਮਿਹਨਤ ਕਰਨ ਵਾਲੇ ਬੰਦੇ ਤੇ ਜੀ, ਰੱਬ ਨੇ ਪਤਾ ਨਹੀਂ ਕਿਹਾ ਗੱਲਬਾਤ ਬਣੀ ਆ। ਹੁਣ ਕਿਵੇਂ ਤੁਸੀਂ ਕੋਈ ਅਪੀਲ ਕਰਦੇ ਹੋ ਕਿ ਘਰ ਦੇ ਵੀ ਤੁਹਾਨੂੰ ਸਹਾਇਤਾ ਦੀ ਲੋੜ ਹੈ, ਕੰਮ ਕਾਰ ਕਿਹੋ ਜਿਹਾ ਤੁਸੀਂ ਕਰ ਸਕਦੇ ਹੋ? ਸਰ ਕੋਈ ਵੀ ਬੈਠਣ ਦਾ ਕੰਮ ਹੋਵੇ, ਜਿੱਦਾਂ ਹਥੌੜੀ ਚਲਾਉਣੀ ਜਾਂ ਮਤਲਬ ਸਿਲਾਈ ਮਸ਼ੀਨਾਂ ਦੇ ਪਾਰਟਸ ਵਗੈਰਾ, ਕੋਈ ਕੰਪਨੀ ਹੋਵੇ ਕੋਈ ਵੀ ਕਿੱਦਾਂ ਦੀ, ਹਲਕੇ ਫੁਲਕੇ ਜਿੱਦਾਂ ਹੱਥਾਂ ਦਾ ਕੰਮ ਮਤਲਬ ਮੈਂ ਕਰ ਸਕਦਾ ਜੀ ਕੋਈ ਵੀ। ਅੱਛਾ, ਹਾਂਜੀ। ਸੋ ਇਹ ਨੇ ਜਗਦੀਪ ਸਿੰਘ ਦੀਪਾ। ਇਹੋ ਜਿਹੇ ਬਹੁਤ ਹੋਰ ਵੀ ਸ਼ਖਸ ਨੇ ਜਿਨ੍ਹਾਂ ਦੇ ਹਾਲਾਤ ਇੱਕ ਪਾਸੇ ਤਾਂ ਅੱਜ ਲੱਤਾਂ 'ਤੇ ਨਕਾਰਾ ਹੋ ਚੁੱਕੇ ਨੇ, ਪਰ ਆਪਣਾ ਹੌਸਲਾ ਨਹੀਂ ਖੋ ਰਹੇ, ਕਿਸੇ ਤੋਂ ਮੰਗ ਨਹੀਂ ਰਹੇ, ਸਿਰਫ ਮਿਹਨਤ ਮੰਗ ਰਹੇ ਨੇ ਕਿ ਮੈਂ ਚੰਗੀ ਮਿਹਨਤ ਨਾਲ, ਅੱਜ ਵੀ ਭਾਵੇਂ ਉਹ ਕੁਛ ਮਿਹਨਤ ਕਰਦੇ ਨੇ ਪਰ ਗੁਜ਼ਾਰਾ ਹੀ ਮਸਾਂ ਹੋ ਰਿਹਾ, ਕਿ ਉਹਨਾਂ ਦਾ ਚੰਗੀ ਤਰ੍ਹਾਂ ਬੱਚਿਆਂ ਦਾ ਪਾਲਣ ਪੋਸ਼ਣ ਹੋ ਸਕੇ, ਉਹ ਆਪਣੇ ਘਰ ਦੀਆਂ ਛੱਤਾਂ ਵੀ ਆਪ ਬਦਲ ਸਕਣ, ਜੇਕਰ ਕੋਈ ਸਮਾਜ ਦਰਦੀ ਖਾਸ ਕਰਕੇ ਸਰਕਾਰਾਂ ਜੇ ਕਰ ਸਕਣ, ਸਭ ਤੋਂ ਵਧੀਆ ਕਿ ਇਹਨਾਂ ਨੂੰ ਚੰਗਾ ਕੰਮ ਕਿਤੇ ਕੋਈ ਕਰਨ ਦੇ ਯੋਗ ਮਿਲ ਸਕੇ, ਜਿਨ੍ਹਾਂ ਦੀ ਸੈਲਰੀ ਵਧੀਆ ਮਿਲ ਸਕੇ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ, ਨਹੀਂ ਤਾਂ ਜਿੰਨੇ ਕੋਈ ਸਮਾਜ ਦਰਦੀ ਹੈ ਇਹਨਾਂ ਦੇ ਪਰਿਵਾਰ ਦੇ ਹਾਲਾਤ ਜੋ ਆ ਕੇ ਖੁਦ ਦੇਖ ਕੇ ਮਕਾਨ ਦੀ ਸੇਵਾ ਦੇ ਵਿੱਚ ਹਿੱਸਾ ਪਾ ਸਕਦਾ, ਇਹਨਾਂ ਦੀ ਮਦਦ ਕਰ ਸਕਦਾ, ਕਿਉਂਕਿ ਮੰਗ ਨਹੀਂ ਰਹੇ ਕਿਸੇ ਤੋਂ ਵੀ ਕੋਈ ਮੰਗ, ਸਿਰਫ ਕੰਮ ਚਾਹੁੰਦੇ ਨੇ ਕੋਈ ਵਧੀਆ ਸੈਲਰੀ ਵਾਲਾ ਹੋਵੇ, ਤਾਂ ਇਹਨਾਂ ਦੀ ਜ਼ਰੂਰ ਅਜਿਹਿਆਂ ਦੀ ਸਹਾਇਤਾ ਕਰੀਏ, ਜੇਕਰ ਸਾਡੇ ਅੰਦਰ ਮਾਨਵਤਾ ਹੈ ਤਾਂ ਧਰਮ ਹੈ। ਸੋ ਅਜਿਹੇ ਲੋੜਵੰਦਾਂ ਦਾ ਆਪਾਂ ਹਮੇਸ਼ਾ ਸਹਾਰਾ ਬਣੀਏ, ਤੁਹਾਡੇ ਸਾਰਿਆਂ ਦੇ ਨਾਲ
ਹਰਵਿੰਦਰ ਸਿੰਘ ਵਜੀਦਵਰ, ਕਮਲਜੀਤ ਸਿੰਘ ਖਾਲਸਾ, ਖਾਲਸਾ ਟੀ ਵੀ ਚੈਨਲ, ਨਿਊ ਚੰਡੀਗੜ੍ਹ।